काफ़ी आवाज़ भी चुकी है, असी भी ऑक्सीजन प्लांट लगा जाए। हुण सरकार ने ऑक्सीजन प्लांट लगाता है, तो डॉक्टर साहब कुछ लोगों को हजे तकलीफ हो रही है भी ऑक्सीजन प्लांट दूसरे सिलेंडर दोबारा मंगाए जाए। सर वो तकलीफ जो सिलेंडर बेस काम करते हैं उन्होंने नैचुरली होगी, क्योंकि उन्होंने पहला उन्होंने गवर्नमेंट नाल जो एग्रीमेंट से 300 सिलेंडर का, एंड 300 सिलेंडर 175 रुपये पर सिलेंडर दे रेट फिक्स सी। उस तो बाद उन्होंने करता कि उस तो बाद नीयर मोर दैन 300 पर सिलेंडर सीगा रेट। साड़ी टेंडेंसी यह है कि असं लीकुड गैस ज़्यादा यूज़ करिए, क्योंकि लीकुड गैस जी सू बहुत सस्ती पै रही है सिलेंडर के कंपैरिजन। तो जिन्हों का बिजनेस डाउन होएगा तकलीफ तो होएगी थोड़ी बहुत ना उन्होंने। नहीं डॉक्टर देखो मेरे जित तक मेरी जानकारी है भी 1 करोड़ रुपए की कैथ लैब इतने लगाई थी, पर लोगों को फायदा नहीं मिल पाया है जी। करोड़ों रुपए सरकार वेस्ट करती है। जे सपोज किसी का प्राइवेट हॉस्पिटल हो गए वो इस तरह के इक्विपमेंट बेकार का जान नहीं देगा जी। मेरी भी प्रायोरिटी यह रहेगी कि जे इनू चलान दी जी। मैं अज ही डॉक्टर राजीव अरोड़े को मिल के आया जो कि कार्डिक लैब के इंचार्ज ने, और उन्होंने कहा कि थोड़े बहुत उन्होंने अपनी दसियां ने कि यह प्रॉब्लम है ने जे होंदिया ने, तो मैं कोशिश करांगा कि जल्दी तो जल्दी वो पहल के आधार पर कार्डिक लैब स्टार्ट करें। D4 न्यूज़ देख रहे तमाम दोस्तों को दीपक भंडारी का नमस्कार। आज हम पहुंचे हैं गुरु नानक देव अस्पताल, जहां पर हम बात करेंगे नवनियुक्त मेडिकल सुपरिटेंडेंट डॉक्टर JP अत्री के साथ कि उन्हें जब से पदभार उन्होंने संभाला है तब से क्या क्या है उन्होंने देखा, अभी क्या खामियाँ हैं, कैसे इनको दुरुस्त किया जाए। सबसे बड़ी जो खामी यहाँ पर थी पार्किंग में, एम्बुलेंस जो प्राइवेट थी खड़ी रहती थी वो इस ताक में रहते थे कि जो मरीज यहाँ पर आते हैं किस तरह उन्हें बहका कर बहला फुसला कर प्राइवेट अस्पतालों में दाखिल करवाया जा सके ताकि उनकी कमीशन मिल सके। डॉक्टर नमस्कार सर, थोड़ा साढ़े D4 न्यूज़ चैनल स्वागत है। थोड़ा दसना जी इन्हों 20-25 दिनों के देखा भी कि खामियाँ डॉक्टर साहब इस है तो उन्होंने सुधार किया जा सकता है। सब तो पहला तो मैं यो पार्किंग वाली खामी मैं नज़र आई, क्योंकि मेरा जो आता रहा मैं सेम इस डायरेक्शन जो आता रहा बहुत सारे हॉस्पिटल की एंट्रेंस के कितनी सारी एम्बुलेंस वगैरह लगिया होंगे। प्राइवेट सी डॉक्टर ये सारिया प्राइवेट सी, सारिया प्राइवेट सी जो साड़ी एम्बूलेंस गवर्नमेंट दियाँ वो इस साइड पर लगदिया ने मेन एमरजेंसी के बाहर, ये सारिया प्राइवेट लगिया होंगे। फिर मैं आके जो इनक्वायर किया तो पता लगा कि पार्किंग वाले जोड़े बंदे ने पार्किंग करवाई दी इशू वह लगवा रहे हैं। फिर मैं आके उन्होंने कहा, पुलिस को भी जी सा अंदर वाली चौंकी है उन्होंने भी इनफॉर्म किया, बाहर वाले थाने भी कहा कि जड़ियाँ इलीगल जलीगल सारी पार्किंग ये उठाई जाए। काफ़ी सारी तो गड्डियाँ लै भी गए पुलिस के कहते, लेकिन फिर भी बहुत सारिया गड्डिया वो प्राइवेट एम्बूलेंस एंड ईवन के बाहर पुलिस वाले दे भी जो पकड़े दे वहन वो अंदर उन्होंने डंप किए। अच्छा, जो पुलिस ने पड़े ही अंदर रखे वो भी अंदर डंप किए ने। फिर मैं अपने ADC साहब नाल गल की, हिमांशु अग्रवाल जी नाल, उन्होंने बोलिया कि तुसी पहला बाहर चिपका दो अपना नोटिस चिपका दो ताकि जिन्हों के कोई है वहीकल लै जान, जे नहीं जो नहीं क्लेम करते तो तुम फिर उन्होंने डिस्पोज ऑफ कर सकते हो। हूँ मैं वो कार्रवाई शुरू की। अच्छा, ये भी देखना चाहिए सी भी ये लोग जोड़े से मरीजों बहकाते भी इतने इलाज ठीक नहीं होंगे तो प्राइवेट हॉस्पिटल दाखिल करा दें, क्योंकि पर पेशेंट इन्हों की कमीशन सैट होंगी प्राइवेट हस्पताल। मेरे कोई इदा कोई इनफॉर्मेशन तो नहीं आई, लेकिन हो सकता कि इस करके खड़िया करते हो लैके जाते हो, लेकिन मेरे कोई जो मैं सीट से इस सीट पर बैठा मेरे कोई इस तरह की कोई। अच्छा डॉक्टर साहब, अपने इतने जिम्मे बहुत बड़ा हॉस्पिटल है जी, टर्शरी केयर सेंटर है, न्यूरो का डॉक्टर कोई नहीं है, कैथ लैब बंद है, ये देखना चाहिए कुछ डॉक्टर या हॉस्पिटल के स्टाफ वाले इस तरह के मरीजों को यह कह देंगे भी तुम प्राइवेट हॉस्पिटल चल जाओ क्योंकि साढ़े को डॉक्टर ही नहीं है। सर सरकार ने बड़ी बड़ी कोशिश की है कि यह वाले न्यूरो सर्जन ज बाकी भी जो सुपर स्पैशलाइजेशन चालू की जा, लेकिन पता नहीं क्यों जे सरकार दे झिकते पे ने उन्हों का पता नहीं। कार्डियोलॉजी वाले कार्डियोलॉजिस्ट तो साढ़े हॉस्पिटल है, लेकिन उन्होंने नाल काम करने वाले जो बाकी पैरामेडिकल स्टाफ आ स्पेशली टू दी कार्डिक लैब वो नहीं है। नहीं डॉक्टर देखो मेरे जित तक मेरी जानकारी भी 1 करोड़ रुपए की कैथ लैब इतने लगाई थी, पर लोगों को फायदा नहीं मिल पाया है जी। करोड़ों रुपए सरकार वेस्ट करती है। जे सपोज किसी का प्राइवेट हॉस्पिटल हो गए वो इस तरह के इक्विपमेंट बेकार का जान नहीं देगा जी।
मेरी भी प्रायोरिटी यह रहेगी कि जे इनू चलान दी जी, मैं अज ही डॉक्टर राजीव अरोड़े नूं मिल के आया जिहड़े कि कार्डिक लैब के इंचार्ज ने, और उन्होंने कहा कि थोड़े बहुत उन्होंने अपनी दसिया ने कि यह प्रॉब्लम हैगियां ने, जे हुंदियां ने तो मैं कोशिश करांगा कि जल्दी तो जल्दी वो पहल के आधार पर कार्डिक लैब स्टार्ट करन दी। अच्छा डॉक्टर साहब, ये देखना चाहिए, एक कल एक पेशेंट बड़ा रौला पिया जी, पेशेंट जिंदा सीगा, छुट्टी लैके घर चला गया, तो उहदा रौला पै गया जी, इनफॉर्म करता कि इहदी डैथ हो गई। सर वो मैनू भी इनफॉर्मेशन आई सी तुहाडी प्रेस तो ही आई सी, लेकिन उहदे विच साडे ऑफिस का कोई कसूर नहीं सी। साडे ऑफिस ने पेशेंट इत्थे आया, उहदा टैसट कराया, वो टैसट पॉजिटिव आ गया। जदों पॉजिटिव आ गया पेशेंट वैसे स्टेबल सी पेशेंट, लेकिन थोड़ी देर बाद वो इत्थों चला गया, भज गया। साडे ऑफिस ने उहनू एब्सकॉन्डड लिखिया, नॉट डैथ नहीं उहदी लिखी। जदों इत्थों इनफॉर्मेशन गई है सिविल सर्जन ऑफिस, वो सिविल सर्जन के ऑफिस से कोई उन्होंने डैथ डिकलेयर की है, साढ़े ऑफिस का वो कोई फर्क नहीं है। अच्छा डॉक्टर साहब, एक भी सुन चाहिए, समटाइम्स की होंगे कि स्टाफ की शॉर्टेज है अपने को एमरजेंसी के, जोड़े कोई पेशेंट आते तो उन्होंने स्टिच जो क्लास फोर लगाते जी, इस तरह की भी कोई कंप्लेट आई है? सर देखो, जो तो मैं चार्ज संभालिया था, मैं और साढ़े डी एम एस आर डॉक्टर नरिंदर सिंह, अही डेली एमरजेंसी से एक बार जरूर चक्कर लगा जाइए, अही खुद देखीदा कि काम हो रहा, बायोमेडिकल वेस्ट किस तरह, नर्सिंग किस तरह कर रही ने। मेरी नज़र से कोई क्लास फोर नहीं, कि असी कल भी गए थे, कल साढ़े जूनियर रेजिडेंट स्टिच लगा रहे थे, क्लास फोर नहीं। अच्छा अच्छा, बायोमेडिकल वेस्ट की तुम गल की, साढ़े को बायोमेडिकल वेस्ट ट्रीटमेंट प्लांट नहीं है, पिछले जो पोल्यूशन डिपार्टमेंट ने 10 लाख रुपए जुर्माने की भी तुम्हें कहा कि जो तुम नहीं लगाओगे, टाइम दिता से अक्टूबर तक, हूँ टाइम खत्म हो रहा। सर वो एक्चुअल पब्लिक हैल्थ वाले अपना दिता था सारा प्रोसैस, वो टेंडर फ्लोट हो गए ने, कंपनी को इशू भी हो गया लैटर, वो हूँ नैक्सट डेट ऑफ हेयरिंग तो पहला पहला उन्होंने मंगया है कि जो पूरा नक्शा किस तरह तैयार करांगे, वो असी कंप उन्होंने कह दिता कि तैयार करके सानू दिओ। डॉक्टर साहब, तुहानू लगता नहीं जिहड़ा लिक्विड बायोमेडिकल वेस्ट जिवें ब्लड है सारा ये आम दूसरे शरीर विच जा सीवरेज जा रहा है, तो ये बहुत हार्मफुल हो सकता है? नहीं सर, वो साडी इत्थों सैपरेट करके उस पूरी सैपरेशन इत्थों ही हुंदी, वो सारा सैपरेट जा रहा, बायोमेडिकल वेस्ट सैपरेट। एक सर स्ट्रेचर जिहड़े देखा तौर आम तौर पर भी सवेरे बायोमेडिकल वेस्ट उन्होंने रख के लैके जाने हैं। सर सारे वार्ड नूं आपां वक्रे वक्रे सप्लाई कीती दियां ने, सारे स्ट्रेचर ट्रॉली वगैरह स्पैसीफिक टू द बायोमेडिकल वेस्ट। अजे कल ही मैं एक जिहड़ा नहीं यूज़ कर रहा सी उहदे खिलाफ मैं लैटर भी कढ़ी है कि तुसीं जे तुहानूं इशू भी कीती उस तों बाद भी नहीं तुसीं यूज़ करदे पे ਅੰਦਾ ਉਹਦੇ ਖਿਲਾਫ ਐਕਸ਼ਨ ਵੀ ਆਪਾਂ ਤਿਆਰ ਕੀਤਾ। ਅੱਛਾ ਡਾਕਟਰ ਸਾਹਿਬ, ਹੁਣੇ ਕੋਵਿਡ ਦਾ ਦੌਰ ਸੀਗਾ, ਆਕਸੀਜਨ ਬਹੁਤ ਮਹਿੰਗੀ ਮਿਲਣੀ ਵੀ ਨਹੀਂ ਸੀਗੀ, ਅਤੇ ਇੱਕ ਆਕਸੀਜਨ ਦਾ ਇੱਥੇ ਘਪਲਾ ਵੀ ਹੋਇਆ ਸੀ, ਕਿਉਂਕਿ ਬਹੁਤ ਜ਼ਿਆਦਾ ਆਕਸੀਜਨ ਸਿਲੰਡਰ ਇੱਥੇ ਲੱਗਦੇ ਕੰਜ਼ਿਊਮ ਹੁੰਦੇ ਹੈ, ਪਤਾ ਨਹੀਂ ਆਉਂਦਾ ਸੀ ਵੀ ਖਾਲੀ ਆਉਂਦੇ ਸੀ ਭਰੇ ਚਲੇ ਜਾਂਦੇ ਸੀ, ਭਰੇ ਆਉਂਦੇ ਸੀ, ਅੱਧਾ ਕੋਈ 50% ਫਿਲ ਆ ਰਿਹਾ ਜਾਂ 30% ਫਿਲ ਆ ਰਿਹਾ ਜਾਂ 40% ਫਿਲ ਆ ਰਿਹਾ, ਕਾਫੀ ਆਵਾਜ਼ ਵੀ ਚੁੱਕੀ ਅਸੀਂ ਵੀ ਆਕਸੀਜਨ ਪਲਾਂਟ ਲਗਾਇਆ ਜਾਏ, ਹੁਣ ਸਰਕਾਰ ਨੇ ਆਕਸੀਜਨ ਪਲਾਂਟ ਲਗਾਤਾ। ਅਤੇ ਡਾਕਟਰ ਸਾਹਿਬ, ਕੁਛ ਲੋਕਾਂ ਨੂੰ ਹਜੇ ਤਕਲੀਫ ਹੋ ਰਹੀ ਹੈ ਵੀ ਆਕਸੀਜਨ ਪਲਾਂਟ ਦੂਸਰੇ ਸਿਲੰਡਰ ਦੁਬਾਰਾ ਮੰਗਾਏ ਜਾਣ? ਸਰ ਉਹ ਤਕਲੀਫ ਜਿਹੜੇ ਸਿਲੰਡਰ ਬੇਸਡ ਕੰਮ ਕਰਦੇ ਨੇ ਉਹਨਾਂ ਨੂੰ ਨੈਚੁਰਲੀ ਹੋਏਗੀ, ਕਿਉਂਕਿ ਉਹਨਾਂ ਦੇ ਪਹਿਲਾਂ ਉਹਨਾਂ ਨੇ ਗੌਰਮੈਂਟ ਨਾਲ ਜੋ ਐਗਰੀਮੈਂਟ ਸੀ ਉਹ ਸੀਗਾ 300 ਸਿਲੰਡਰ ਦਾ, ਐਂਡ 300 ਸਿਲੰਡਰ 175 ਰੁਪਏ ਪਰ ਸਿਲੰਡਰ ਦੇ ਰੇਟ ਫਿਕਸ ਸੀ, ਉਸ ਤੋਂ ਬਾਅਦ ਉਹਨਾਂ ਨੇ ਕਰਤਾ ਕਿ ਉਸ ਤੋਂ ਬਾਅਦ ਨੀਅਰ ਮੋਰ ਦੈਨ 300 ਪਰ ਸਿਲੰਡਰ ਸੀਗਾ ਰੇਟ। ਸਾਡੀ ਟੈਂਡੈਂਸੀ ਇਹ ਆ ਕਿ ਅਸੀਂ ਲੀਕੁਡ ਗੈਸ ਜ਼ਿਆਦਾ ਯੂਜ਼ ਕਰੀਏ, ਕਿਉਂਕਿ ਲੀਕੁਡ ਗੈਸ ਜਿਹੜੀ ਹੈ ਸਾਨੂੰ ਬਹੁਤ ਸਸਤੀ ਪੈ ਰਹੀ ਹੈ ਸਿਲੰਡਰਾਂ ਦੇ ਕੰਪੈਰੀਜ਼ਨ, ਤੋਂ ਜਿਹਨਾਂ ਦਾ ਬਿਜ਼ਨਸ ਡਾਊਨ ਹੋਏਗਾ ਤਕਲੀਫ ਤਾਂ ਹੋਏਗੀ ਥੋੜ੍ਹੀ ਬਹੁਤ ਨਾ ਉਹਨਾਂ ਨੂੰ। ਨਹੀਂ ਡਾਕਟਰ ਸਾਹਿਬ, ਜੇ ਅਸੀਂ ਗੱਲ ਕਰੀਏ ਵੀ ਇੱਕ ਟੈਂਕ ਇਹਦੇ 'ਚ ਕਿੰਨਾ ਦਿਨ ਚੱਲ ਜਾਂਦਾ ਸਰ? ਇਹ ਸਰ ਇਹ ਡਿਪੈਂਡ ਕਰਦਾ ਕਿ ਆਪਾਂ ਉਹਦੀ ਕੰਜਮਪਸ਼ਨ ਕਿੰਨੀ ਹੈ ਪੇਸ਼ੈਂਟ ਦੀ, ਹੁਣ ਜੋ ਹੁਣ ਸਿਚੁਏਸ਼ਨ ਚੱਲਦੀ ਪਈ ਹੈ, ਜੇ ਇੱਕ ਟੈਂਕ ਭਰਿਆ ਹੋਇਆ ਤਾਂ ਉਹ 24 ਘੰਟੇ ਤੋਂ ਉੱਪਰ ਉੱਪਰ ਚੱਲਦਾ। ਸਰ ਨਹੀਂ, ਮੇਰੇ ਕਹਿਣ ਦਾ ਮਤਲਬ, ਮੰਨ ਲਓ ਤੁਸੀਂ ਪਹਿਲੇ ਰੋਜ਼ 300 ਸਿਲੰਡਰ ਲੱਗਦਾ ਸੀਗਾ, 300 ਸਿਲੰਡਰ 300 ਰੁਪਏ ਦਾ 9000 ਦੀ ਰੋਜ਼ ਆਉ। ਸਰ ਸਾਡੇ ਕੋਲ ਜਿੰਨੀ ਕਪੈਸਿਟੀ ਹੈ ਇਹ ਲਗਭਗ 600 ਸਿਲੰਡਰ ਦੀ ਕਪੈਸਿਟੀ ਹੈ ਸਿਲੰਡਰ ਦੀ, ਜੇ ਪਰ ਡੇ ਆਕਸੀਜਨ ਪਲਾਂਟ ਦੀ, ਆਕਸੀਜਨ ਲਿਕੁਇਡ ਆਕਸੀਜਨ ਪਲਾਂਟ ਦੀ, ਜੇ ਪਿਛਲੀ ਜੇ ਪਹਿਲਾਂ ਸਾਡੇ ਕੋਲ 300 ਸਿਲੰਡਰ ਲੱਗਦੇ ਸੀਗੇ, ਹੁਣ ਜੇ ਉਹੀ ਟਾਈਮ ਆ ਜਾਵੇ ਦੁਬਾਰਾ ਤਾਂ ਸਿਰਫ ਔਰ ਸਿਰਫ 2 ਦਿਨ ਇਹ ਚੱਲੇ ਕਰੇਗਾ, ਔਰ ਜਿਹੜਾ ਲੀਕ ਇੱਕ ਵਾਰੀ ਭਰਨ ਤੋਂ ਬਾਅਦ 2 ਦਿਨ ਚੱਲ ਪਵੇਗਾ। ਓਕੇ, ਮਤਲਬ 2 ਦਿਨ ਚੱਲ ਜਾਏਗਾ। ਇਹਦੀ ਸਰ ਕਿੰਨੀ ਕੋਸਟ ਪੈਂਦੀ ਹੈ 600 ਸਿਲੰਡਰਾਂ ਦੀ? ਇਹਦੀ ਸਾਨੂੰ 75% ਪੈਂਦੀ ਹੈ ਐਜ਼ ਕੰਪੇਅਰ ਟੂ ਸਿਲੰਡਰ ਜੀ, ਇਹਦੀ ਨੀਅਰ ਅਬਾਊਟ ਜੇ ਪਰ ਸਿਲੰਡਰ ਆਪਾਂ ਕੈਲਕੂਲੇਟ ਕਰੀਏ ਤਾਂ ਕੋਈ 130-135 ਰੁਪਏ ਦਾ ਪੈਂਦਾ ਹੈ ਸਿਲੰਡਰ, ਜਿਹੜਾ 175 ਰੁਪਏ ਹੁਣ ਤੁਸੀਂ ਕਹਿ ਰਹੇ 300 ਰੁਪਏ ਦਾ ਹੋ ਗਿਆ ਸੀਗਾ ਜੀ।
ਜਦੋਂ 300 ਸਿਲੰਡਰ ਤੋਂ ਉੱਪਰ ਯੂਜ਼ ਕਰਦੇ ਆ ਤਾਂ ਫਿਰ 300 ਰੁਪਏ ਤੋਂ ਵੀ ਉੱਪਰ ਉਹ ਸਾਨੂੰ ਰੇਟ ਦੇ ਮਤਲਬ ਸਰ 6 ਲੱਖ ਰੁਪਏ ਦਾ ਮਤਲਬ ਅਸੀਂ ਕਰੀਬ 6 ਲੱਖ ਬਣ ਗਿਆ ਨੇ 300 ਕੋਵਿਡ ਟਾਈਮ ਦੇ ਵਿੱਚ ਤਾਂ 50 ਲੱਖ ਤੋਂ ਵੀ ਦੇ ਕਰੀਬ ਵੀ ਬਿੱਲ ਪਰ ਡੇ ਪਰ ਮੰਥ ਪਰ ਮੰਥ ਪਰ ਮੰਥ ਸਰ ਇਹਦੇ ਨਾਲ ਕਾਫੀ ਫਾਇਦਾ ਹੋਏਗਾ ਫਿਰ ਤਾਂ ਹੁਣ ਸਰ ਇਹ ਗੱਲ ਕਰੀਏ ਇੱਕ ਮਹੀਨੇ 'ਚ ਕਿੰਨੇ ਪੈਸੇ ਖਰਚ ਹੋਏਗਾ ਸਰ ਇੱਕ ਤਾਂ ਫਾਇਦਾ ਇਹ ਹੋਏਗਾ ਕਿ ਜਿਹੜੀ ਪਹਿਲਾਂ ਨਾਲੋਂ ਅਤੇ ਵੈਸੇ ਡਿਮਾਂਡ ਘੱਟ ਹੀ ਇੱਕ ਤਾਂ ਫਾਇਦਾ ਇਹ ਹੋਏਗਾ ਕਿ ਲਿਕੁਇਡ ਸਸਤੀ ਪੈ ਰਹੀ ਹੈ ਦੂਸਰਾ ਉਹਦਾ ਜਿਹੜਾ ਫਲੋ ਆ ਉਹ ਕਾਂਸਟੈਂਟ ਰਹਿ ਰਿਹਾ ਮਰੀਜ਼ ਨੂੰ ਕੋਈ ਵੇਰੀਏਬਲ ਫਲੋ ਨਹੀਂ ਮਿਲਦਾ ਅਤੇ ਇੱਕ ਕਾਂਸਟੈਂਟ ਫਲੋ ਐਂਡ ਤੱਕ ਜਾ ਰਿਹਾ ਜਿਹੜੀਆਂ ਮਸ਼ੀਨਾਂ ਅਤੇ ਮਰੀਜ਼ ਨੂੰ ਆਪਾਂ ਕਰਦੇ ਅੱਛਾ ਡਾਕਟਰ ਸਾਹਿਬ ਇੱਕ ਆਯੁਸ਼ਮਾਨ ਦੇ ਤਹਿਤ ਪਹਿਲੇ ਸਰਜਰੀਜ਼ ਬੰਦ ਸੀਗੀਆਂ ਮਰੀਜ਼ਾਂ ਦੀਆਂ ਕਿਆ ਹੁਣ ਦੁਬਾਰਾ ਸ਼ੁਰੂ ਅਲਾਓ ਕਰਤਾ ਗਿਆ ਜੀ ਕੋਵਿਡ ਕਰਕੇ ਬੰਦ ਸੀਗਾ ਆਪਾਂ ਇੱਕ ਟੀਮ ਬਣਾਈ ਹੈ ਪਹਿਲਾਂ ਉਹ ਸਿਰਫ ਇੱਕ ਸਿੰਗਲ ਸਟੋਰ ਤੋਂ ਲਿਆਉਂਦੇ ਸੀਗੇ ਸਮਾਨ ਹੁਣ ਇੱਕ ਟੀਮ ਬਣਾਈ ਹੈ ਉਹਨਾਂ ਨੂੰ ਕਿਹਾ ਕਿ ਤੁਸੀਂ ਕੋਟੇਸ਼ਨਾਂ ਬਾਹਰੋਂ ਕੁਲੈਕਟ ਕਰੋ ਉਹਦੇ ਵਿੱਚ 5-6 ਦੁਕਾਨਾਂ ਮਿਨੀਮਮ ਜਿਹੜੀਆਂ ਨੇ ਵੇਰੀਏਬਲ ਜਿਹੜੇ ਸਾਨੂੰ ਲੋਐਸਟ ਪ੍ਰਾਈਸ ਦੇਣਗੀਆਂ ਉਹਨਾਂ ਨੂੰ ਹਰ ਅਲੱਗ ਅਲੱਗ ਆਪਾਂ ਉਹਨਾਂ ਨੂੰ ਹਰ ਰੋਜ਼ ਅਲੱਗ ਅਲੱਗ ਦੁਕਾਨ ਨੂੰ ਅਲੱਗ ਅਲੱਗ ਆਪਾਂ ਦੇਵਾਂਗੇ ਸਾਨੂੰ ਡਾਕਟਰ ਸਾਹਿਬ ਮੇਰੀ ਅਕੋਰਡਿੰਗ ਟੂ ਮਾਈ ਇਨਫੋਰਮੇਸ਼ਨ ਵੀ 1 ਕਰੋੜ ਰੁਪਇਆ ਕਿਸੇ ਦੁਕਾਨ ਦਾ ਬਿੱਲ ਬਣ ਗਿਆ ਸੀਗਾ ਹੁਣ ਜੇ ਮੰਨ ਲਓ ਤੁਹਾਡਾ ਵੀ ਕੋਈ ਆਦਮੀ ਉਹਦੇ ਨਾਲ ਮਿਲ ਜਾਂਦਾ ਉਹ ਦਵਾਈ ਸਪਲਾਈ ਹੋਈ ਹੈ ਕਿ ਨਹੀਂ ਹੋਈ ਇਹ ਕੌਣ ਜਾਣਦਾ ਨਹੀਂ ਦਵਾਈ ਜਿਹੜੀ ਹੈ ਉਹ ਆਪਾਂ ਫਿਰ ਇੱਕ ਦੂਸਰਾ ਸਵਾਲ ਨਾਲ ਹੀ ਜੀ ਇਹਦੇ 800 ਰੁਪਏ ਦੀ ਮੈਡੀਸਨ ਉਹ ਜੈਨਰਿਕ ਪੈਂਦੀ 100 ਰੁਪਏ ਦੀ ਉਹਦਾ ਰੇਟ 500 ਰੁਪਇਆ ਲਾਇਆ ਗਿਆ ਇਹਨੂੰ ਕੌਣ ਚੈੱਕ ਕਰਦਾ ਸਰ ਉਹ ਅਸੀਂ ਹੁਣ ਇੰਸ਼ੋਰ ਕੀਤਾ ਪਹਿਲਾਂ ਬਹੁਤ ਸਾਰੇ ਜਿਹੜੇ ਸਟਾਫ ਨਰਸਿਸ ਔਰ ਜੂਨੀਅਰ ਰੈਜੀਡੈਂਟ ਸਾਈਨ ਕਰਕੇ ਭੇਜਦੇ ਸੀਗੇ ਜਦੋਂ ਦੇ ਆਪਾਂ ਆਏ ਹਾਂ ਇਹਨਾਂ ਨਾਲ ਮਿਲ ਕੇ ਆਪਾਂ ਇੰਸ਼ੋਰ ਕੀਤਾ ਕਿ ਘੱਟੋ ਘੱਟ ਜਿਹੜੇ HOD ਜਿਹੜੇ ਯੂਜ਼ ਐਂਡ ਯੂਜ਼ ਨਾਲ ਯੂਜ਼ ਕਰਨਾ ਉਹਨਾਂ ਦੇ ਸਾਈਨ ਹੋ ਕੇ ਆ ਔਰ ਉਹ ਫਿਰ ਵੇਰੀਫਾਈ ਵੀ ਕਰਨ ਕਿ ਕਿਆ ਚੀਜ਼ ਯੂਜ਼ ਹੋਈ ਹੈ ਮਰੀਜ਼ ਦੇ ਉੱਤੇ ਅਸੀਂ ਉਹ ਜ਼ਿੰਮੇਵਾਰੀ ਫਿਕਸ ਕਰ ਰਹੇ ਹਾਂ ਉਹਨਾਂ ਦੇ HOD 'ਤੇ ਨਹੀਂ ਸਰ ਮੇਰਾ ਇਹ ਸਵਾਲ ਹੈ ਵੀ ਇੱਕ ਬੰਦੇ ਨੇ ਆਪਣੀ ਦਵਾਈ ਬਣਾ ਲਈ ਇੱਕ ਇੰਜੈਕਸ਼ਨ ਹੈ ਜੀ ਕੋਈ ਉਹਨੇ ਉਹਦਾ ਰੇਟ ਰੱਖ ਲਿਆ ਜੀ 800 ਰੁਪਏ ਉਹਦੀ ਕੋਸਟ 100 ਰੁਪਏ ਆਉਂਦੀ ਹੈ ਉਹਨੂੰ ਉਹ ਤੁਹਾਨੂੰ ਕਹਿ ਦਿੰਦਾ ਮੈਂ 40% ਲੈਸ ਦਊਂਗਾ ਤੁਹਾਨੂੰ 520 ਦਾ ਸਪਲਾਈ ਕਰ ਦਿੰਦਾ ਇਹਨੂੰ ਚੈੱਕ ਕਰਨ ਵਾਸਤੇ ਕੀ ਕੀਤਾ ਉਹਦੇ ਵਾਸਤੇ ਅਸੀਂ ਟੀਮ ਬਣਾਈ ਹੈ ਕਿ ਉਹ ਟੀਮ ਦੇ ਉਹ ਕੋਟੇਸ਼ਨਾਂ ਮੰਗੇਗੀ ਜੋ ਮੀਨਿੰਗ ਜੋ ਮੈਡੀਸਨ ਜੋ ਜਨਰਕ ਮੈਡੀਸਨ ਦਾ ਜੋ ਲੋਐਸਟ ਪ੍ਰਾਈਜ਼ ਜਿਹੜਾ ਸਾਡੇ ਕੰਪਨੀ ਜੋ ਵੀ ਸ਼ਾਪ ਵਾਲਾ ਦੇਗਾ ਆਪਾਂ ਉਹਨਾਂ ਨੂੰ ਇਹ ਇਸ਼ੂ ਕਰਾਂਗੇ ਹੋਰ ਕਿਸੇ ਨੂੰ ਤੁਹਾਡਾ ਸਾਹਿਬ ਤੁਹਾਨੂੰ ਕੀ ਲੱਗਦਾ ਹੋਰ ਇਹਨੂੰ ਇਹਦੀ ਇੱਕ ਜਿਹੜੀਆਂ ਕੁਛ ਦੁਕਾਨਾਂ ਇੱਥੇ ਕਾਫੀ ਪੁਰਾਣੀਆਂ ਬੈਠੀਆਂ ਜਿਨ੍ਹਾਂ ਦੇ ਕੇਸ ਚੱਲ ਰਹੇ ਆ ਜਿਹੜਾ ਵੀ ਮੈਡੀਕਲ ਸੁਪਰਡੈਂਟ ਆਉਂਦਾ ਉਹਦੇ 'ਤੇ ਧਿਆਨ ਨਹੀਂ ਕਰਦਾ ਨਹੀਂ ਸਰ 2016 ਤੋਂ ਬਾਅਦ ਇਹਦਾ ਕੇਸ ਹੀ ਫੋਲੋਅਪ ਨਹੀਂ ਕੀਤਾ ਗਿਆ ਨਹੀਂ ਸਰ ਕੇਸ ਸਿਰਫ ਕੋਵਿਡ ਦੇ ਦੌਰਾਨ ਹੀ ਫਾਲੋਅਪ ਹੋਏ ਔਰ ਮੈਂ ਇਹਨਾਂ ਦੀਆਂ ਸਾਰਿਆਂ ਦੀਆਂ ਫਾਈਲਾਂ ਮੰਗਾਈਆਂ ਨੇ ਮੈਂ ਆਪੇ ਨਵਾਂ ਮੈਂ ਥੋੜ੍ਹਾ ਸਟੱਡੀ ਕਰ ਰਿਹਾ ਇਹਨਾਂ ਦੀ ਹਰ ਇੱਕ ਫਾਈਲ ਸਟੱਡੀ ਕਰ ਰਿਹਾ ਔਰ ਈਵਨ ਕਿ 1-2 ਦੁਕਾਨ ਵਾਸਤੇ ਮੈਂ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ 'ਚ ਕੇਸ ਲੱਗੇ ਨੇ ਮੈਂ ਉਹਨਾਂ ਨੂੰ ਵੀ ਨਾਲ ਅਪਰੋਚ ਕਰ ਰਿਹਾ ਕਿ ਆਪਣੇ ਲੈਵਲ 'ਤੇ ਇਹਨੂੰ ਜ਼ਰਾ ਸੋਲਵ ਕਰੋ ਜਲਦੀ ਜਿਹੜੇ ਦੂਸਰੀਆਂ ਕੋਰਟ 'ਚ ਚੱਲ ਰਹੇ ਸਿਵਲ ਕੋਰਟ ਦੇ ਅਤੇ ਉਹਨਾਂ ਨੂੰ ਨਹੀਂ ਕਹਿ ਸਕਦੇ ਲੇਕਿਨ ਨਾ ਜਿਹੜੇ ਚੱਲਦੇ ਪਏ ਨੇ ਆਪਣੇ DC SDM ਕੋਲ ਚੱਲਦੇ ਪਏ ਨੇ ਮੈਂ ਖੁਦ ਉਹਨਾਂ ਨੂੰ ਫਾਲੋ ਕਰਾਂਗਾ ਅੱਛਾ ਡਾਕਟਰ ਸਾਹਿਬ ਇੱਕ ਐਮਰਜੈਂਸੀ 'ਚ 2 ਦੁਕਾਨਾਂ ਸੀਗੀਆਂ ਜੀ ਡਰੱਗ ਸਟੋਰ ਸੀਗੇ ਇੱਕ ਡਰੱਗ ਸਟੋਰ ਪਹਿਲੇ ਦੋਨੋਂ ਲੈਂਦੇ ਹੁਣ ਇੱਕ ਦੋਨਾਂ ਬੰਦਿਆਂ ਨੇ ਆਪਸ 'ਚ ਕਲੱਬ ਕਰ ਲਿਆ ਇੱਕ ਦੁਕਾਨ ਕਰ ਲਈ ਦੂਸਰੀ ਦੁਕਾਨ ਤੁਹਾਡੀ ਖੋਲ੍ਹਣ ਨਹੀਂ ਦਿੰਦੇ ਉਹਦਾ ਸਟੇ ਲਿਆ ਇਹਨਾਂ ਨੇ ਉਹ ਕਿਉਂ ਬੰਦ ਹੈ ਜੀ ਉਹਦੇ 'ਤੇ ਤੁਸੀਂ ਤੁਹਾਨੂੰ ਸਰਕਾਰ ਨੂੰ ਰੋਜ਼ ਮਹੀਨੇ ਦੀ 3-4 ਲੱਖ ਰੁਪਏ ਦੀ ਇਨਕਮ ਹੋ ਸਕਦੀ ਹੈ ਨਹੀਂ ਸਰ ਉਹ ਮੈਨੇ ਮੇਰੇ ਜੋ ਨਾਲਜ 'ਚ ਆ ਉਹਦੀ ਕੋਈ ਡੈਥ ਹੋ ਗਈ ਸੀ ਉਸ ਤੋਂ ਬਾਅਦ ਉਹ ਦੁਕਾਨ ਨਹੀਂ ਖੁੱਲ੍ਹੀ ਇਸ ਤਰ੍ਹਾਂ ਨਹੀਂ ਦੇਖ ਲੈਣਾ ਉਹਦੇ 'ਚ ਹੈਗਾ ਕੁਛ ਇਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਡਾਕਟਰ ਸਾਹਿਬ ਹੋਰ ਕਾਰ ਪ੍ਰਣਾਲੀ ਜਿਹੜੀ ਸੁਧਾਰ ਬਿਹਤਰ ਕਰਨ ਵਾਸਤੇ ਕੀ ਕਰਨਾ ਚਾਹੀਦਾ ਸਰ ਕਈ ਮੇਰੇ ਕੁਲੀਗ ਨੇ ਉਹ ਮੈਨੂੰ ਸੁਜੈਸਟ ਕਰਦੇ ਨੇ ਬਹੁਤ ਸਾਰੀਆਂ ਉਹਨਾਂ ਦੀਆਂ ਮੈਨੂੰ ਅੱਛੀਆਂ ਵੀ ਲੱਗਦੀਆਂ ਨੇ ਕਿ ਹੁਣ ਉਹਨਾਂ ਦੇ ਆਪਾਂ ਸਲਾਹ ਦੇ ਨਾਲ ਜੋ ਵੀ ਹੋਰੀਜੈਂਟਲ ਬਲਾਕ ਸੀਗੇ ਉਹ ਸਾਰੇ ਬੰਦ ਕਰ ਦਿੱਤੇ ਆਪਾਂ ਸਿਰਫ ਇੱਕ ਵਰਟੀਕਲ ਬਲਾਕ ਰੱਖਿਆ ਕੋਵਿਡ ਪੇਸ਼ੈਂਟ ਵਾਸਤੇ ਬਾਕੀ ਸਾਰੇ ਉਹਨਾਂ ਨੂੰ ਆਪਾਂ ਹੈਂਡ ਓਵਰ ਕਰਤੇ ਮੈਡੀਸਨ ਸਰਜਰੀ ਆਰਥੋ ਉਹਨਾਂ ਨੂੰ ਕਹਿਤਾ ਕਿ ਰੂਟੀਨ OT ਰੂਟੀਨ ਸਰਜਰੀ ਤੁਸੀਂ ਸ਼ੁਰੂ ਕਰੋ ਅੱਜ ਹੀ ਇੱਕ ਹੋਰ ਕੁਲੀਗ ਆਏ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਹੋਸਪਿਟਲ ਦੇ ਵਿੱਚ ਲਾਈਨ ਮਾਰਕਿੰਗ ਕਰੋ ਕਲਰ ਕੋਡਿੰਗ ਕਰੋ ਤਾਂ ਕਿ ਮਰੀਜ਼ ਨੂੰ ਦੱਸਿਆ ਜਾਏ ਕਿ ਇੱਥੇ ਰੈੱਡ ਲਾਈਨ 'ਚ ਖੜ੍ਹਾ ਔਰ ਰੈੱਡ ਲਾਈਨ 'ਚ ਚਲਿਆ ਜਾਏਗਾ ਕਿਸ ਵਾਰਡ 'ਚ ਪਹੁੰਚੇਗੀ ਰੈੱਡ ਲਾਈਨ ਉਹਨੂੰ ਮਰੀਜ਼ ਨੂੰ ਉੱਥੇ ਖੜ੍ਹੇ ਖੜ੍ਹੇ ਪਤਾ ਲੱਗ ਜਾਏਗਾ ਸੋ ਐਜ਼ ਜਿੱਦਾਂ ਜੋ ਉਹਨਾਂ ਦੀਆਂ ਸੁਜੈਸ਼ਨ ਆਉਂਦੀਆਂ ਨੇ ਆਪਾਂ ਉਹ ਇੰਪਰੂਵ ਕਰਾਂਗੇ ਪਲੱਸ ਬਾਹਰ ਮੈਂ ਕਹਿ ਦਿੱਤਾ ਇਹਨਾਂ ਨੂੰ ਬੋਰਡ ਲਗਾਉਣ ਵਾਸਤੇ ਜਿੱਥੇ ਪਤਾ ਲੱਗ ਜਾਏ ਕਿ ਕਿਹੜੀ ਵਾਰਡ ਕਿੱਥੇ ਹੈ ਕਿਸ ਫਲੋਰ 'ਤੇ ਆ ਕਿਹੜੀ ਮੰਜ਼ਿਲ 'ਚ ਹੈ ਕਿਹੜੀ ਮੰਜ਼ਿਲ 'ਚ ਹੈ ਕਿਸ ਜਗ੍ਹਾ 'ਤੇ ਅੱਛਾ ਡਾਕਟਰ ਸਾਹਿਬ ਇੱਕ ਇਹ ਬੜਾ ਦੇਖਣ 'ਚ ਆਇਆ ਵੀ ਰੀਜੈਂਟ ਨਹੀਂ ਹੁੰਦੇ ਆਪਣੇ ਕੋਲ ਲੈਬੋਰਟਰੀਆਂ ਦੇ ਵਿੱਚ ਜਿਹਦੇ ਕਰਕੇ ਸਾਰੇ ਪੇਸ਼ੈਂਟ ਬਾਹਰ ਕੁਛ ਬਾਹਰੋਂ ਲੋਕ ਵੀ ਇੱਥੇ ਆਉਂਦੇ ਨੇ ਉਹ ਮਰੀਜ਼ ਦੀ ਪਰਚੀਆਂ ਵੀ ਖੋਲ੍ਹ ਲੈਂਦੇ ਨੇ ਉਹਨੂੰ ਇਹ ਵੀ ਝਾਂਸਾ ਦਿੰਦੇ ਨੇ ਵੀ ਤੇਰੇ ਮੈਂ ਸਸਤੇ ਟੈਸਟ ਕਰਵਾ ਦਿਆਂਗਾ
ਇਹਨਾਂ ਚੀਜ਼ਾਂ ਨੂੰ ਰੋਕ ਕਿਸ ਤਰ੍ਹਾਂ ਰੋਕੋਗੇ? ਵੈਸੇ ਤਾਂ ਕੋਵਿਡ ਦੇ ਦੌਰਾਨ ਇਸ ਤਰ੍ਹਾਂ ਮੈਨੂੰ ਲੱਗਾ ਨਹੀਂ, ਮੈਂ ਜਨਰਲੀ ਕੋਵਿਡ 'ਚ ਹੀ ਕੰਮ ਕੀਤਾ ਸੀ, ਕੋਵਿਡ ਵਾਰਡ 'ਚ ਮੇਰੀ ਡਿਊਟੀ ਰਹੀ ਹੈ, ਉਹਦੇ 'ਚ ਲੱਗਾ ਨਹੀਂ, ਕਿਉਂਕਿ ਗੌਰਮੈਂਟ ਵੱਲੋਂ ਬਹੁਤ ਸਾਰੀ ਫੈਸਿਲਿਟੀ ਸਾਨੂੰ ਦਿੱਤੀ ਗਈ ਸੀਗੀ ਕਿ ਤੁਸੀਂ ਜੋ ਵੀ ਚੀਜ਼ ਮੈਂ ਕੋਵਿਡ ਦੀ ਨਹੀਂ ਅਦਰਵਾਈਜ਼ ਗੱਲ ਕਰ ਰਹੇ ਹਾਂ, ਅਦਰਵਾਈਜ਼ ਤਾਂ ਹੁਣ ਸਟਾਰਟ ਹੀ ਜਸਟ ਪਰਸੋਂ ਤੋਂ ਰੈਗੂਲਰ ਸਟਾਰਟ ਹੋਇਆ, ਹੁਣ ਆਉਣ ਵਾਲੇ ਸਮੇਂ 'ਚ ਦੇਖਾਂਗੇ ਕਿ ਕਿਸ ਤਰ੍ਹਾਂ, ਅੱਜ ਤੱਕ ਜਿੱਦਾਂ ਵੀ ਡਿਮਾਂਡ ਆਉਂਦੀ ਹੈ ਮੇਰੀ ਪ੍ਰਾਇਰਟੀ ਹੁੰਦੀ ਹੈ ਕਿ ਉਹ ਸੇਮ ਡੇ ਹੀ ਉਹਨਾਂ ਨੂੰ ਸੈਂਕਸ਼ਨ ਕਰਕੇ ਜੋ ਪਾਵਰ ਹੈ ਮੇਰੀ ਅਤੇ ਉਹ ਸੇਮ ਡੇ ਹੀ ਆਪਾਂ ਪਰਚੇਜ਼ ਕਰ ਦਿੰਦੇ ਹਾਂ। ਅੱਛਾ ਡਾਕਟਰ ਸਾਹਿਬ, ਜੇ ਅਸੀਂ ਹੁਣ ਗੱਲ ਕਰੀਏ ਕੋਵਿਡ ਦੀ, ਤਾਂ ਤੁਹਾਡੇ ਕੋਲ ਕਿੰਨੀ ਬੈੱਡਾਂ ਦੀ ਜਿਹੜੀ ਕਪੈਸਿਟੀ, ਕਿਉਂਕਿ ਕੋਵਿਡ ਕਾਫੀ ਘੱਟ ਗਿਆ ਹੁਣ, ਅਤੇ ਕਦੀ ਇਹ ਵੀ ਕਿਹਾ ਜਾ ਰਿਹਾ ਕਿ ਇਹ ਦਸੰਬਰ 'ਚ ਜਾਂ ਇਹ ਹੋਰ ਖਤਰਨਾਕ ਹੋਏਗਾ, ਅਤੇ ਇਹਨੂੰ ਲੈ ਕੇ ਸਰ ਕੀ ਤਿਆਰੀਆਂ ਤੁਹਾਡੀਆਂ? ਜੋ ਸਾਡੇ ਕੋਲ ਐਗਜਿਸਟਿੰਗ ਹੈ ਅਸੀਂ ਨੀਅਰ ਅਬਾਊਟ 360 ਬੈੱਡ ਤਿਆਰ ਕਰ ਲਏ ਸੀਗੇ ਜੀ, ਔਰ ਉਹ ਤਾਂ ਸਾਡੇ ਕੋਲ ਪਏ ਹੀ ਨੇ, ਜੇ ਕਦੇ ਸਾਨੂੰ ਲੱਗਦਾ ਇਸ ਤੋਂ ਵੀ ਜ਼ਿਆਦਾ ਪੀਕ ਅਤੇ ਉਸ ਤੋਂ ਵੱਧ ਵੀ ਆਪਾਂ ਕਰ ਸਕਦੇ ਹਾਂ, ਜਿੰਨੇ ਬੈੱਡ ਆਪਾਂ ਫੁੱਲ ਹੋਸਪਿਟਲ ਦੇ ਆਪਾਂ ਯੂਜ਼ ਕਰ ਸਕਦੇ ਹਾਂ, ਲੇਕਿਨ ਜੋ ਐਕਸਪੈਕਟਡ ਹੈ ਸੈਕਿੰਡ ਵੇਵ ਉਹ ਕਹਿ ਰਹੇ ਕਿ ਇੰਨੀ ਸਵੀਅਰ ਨਹੀਂ ਆ ਰਹੀ, ਕਿ ਹਰ ਕੰਟਰੀ ਦਾ ਜੋ ਡਾਟਾ ਆਪਾਂ ਕਲੈਕਟ ਕਰਦੇ ਹਾਂ ਉਹ ਇੰਨੀ ਸਵੀਅਰ ਨਹੀਂ ਆ ਰਹੀ, ਉਹ ਲਾਈਟ ਵੇਵ 'ਚ ਆ ਰਹੀ ਹੈ, ਫਿਰ ਵੀ ਜੇ ਅਸੀਂ ਇਹਨਾਂ ਨੂੰ ਮੈਡੀਸਨ ਐਂਡ ਸਰਜਰੀ ਵਾਲਿਆਂ ਨੂੰ ਜੋ ਬੈੱਡ ਦਿੱਤੇ ਨੇ ਆਪਾਂ ਉਹਨਾਂ ਨੂੰ ਵਾਪਸ ਉਸੇ ਤਰ੍ਹਾਂ ਟੇਕ ਓਵਰ ਕਰਾਂਗੇ। ਇੱਥੇ ਡਾਕਟਰ ਜੇ ਪੀ ਅਤਰੀ ਜੋ ਗੁਰੂ ਨਾਨਕ ਦੇਵ ਹਸਪਤਾਲ ਕੇ ਮੈਡੀਕਲ ਸੁਪਰਡੈਂਟ ਕਾ ਅਭਾਰ ਇਹਨੇ ਦਿਆ ਗਿਆ ਹੈ, ਇਨਕਾ ਕਹਿਣਾ ਹੈ ਕਿ ਕੁਛ ਲੋਗੋਂ ਕੇ ਪੇਟ ਮੇਂ ਦਰਦ ਹੁਆ ਜਬ ਆਕਸੀਜਨ ਪਲਾਂਟ ਸ਼ੁਰੂ ਹੁਆ, ਕਿਉਂਕਿ ਜਿਸਕੇ ਸਿਲੰਡਰ ਆਤੇ ਥੇ ਮੁਸ਼ਕਿਲ ਤੋ ਹੋਈ ਉਹਨੇ, ਅਬ ਜੋ ਨਿਊਰੋ ਕੇ ਯਹਾਂ ਪਰ ਡਾਕਟਰ ਨਹੀਂ ਹੈ, ਕੈਥ ਲੈਬ ਯਹਾਂ ਪਰ ਬੰਦ ਪੜੀ ਹੋਈ ਹੈ, ਇਨਕਾ ਯੇ ਕਹਿਣਾ ਹੈ ਕਿ ਇਸੇ ਲੇਕਰ ਵੈ ਜੋ ਵਿਭਾਗ ਕੇ ਮੰਤਰੀ ਹੈ ਓਮ ਪ੍ਰਕਾਸ਼ ਸੋਨੀ ਉਨਸੇ ਬਾਤ ਕਰੇਂਗੇ, ਤਾਂ ਕਿ ਇਸ ਇਨ ਜੋ ਵੀ ਇਨਕੋ ਵੀ ਸ਼ੁਰੂ ਕੀਆ ਜਾ ਸਕੇ, ਔਰ ਜੋ ਯਹਾਂ ਪਰ ਅਵੈਧ ਤੌਰ ਪਰ ਪਾਰਕਿੰਗ ਮੇਂ ਪ੍ਰਾਈਵੇਟ ਐਂਬੂਲੈਂਸ ਖੜੀ ਰਹਿਤੀ ਥੀ ਜਾਂ ਪ੍ਰਾਈਵੇਟ ਵਾਹੀਕਲ ਖੜੇ ਰਹਿਤੇ ਥੇ, ਇਹਨਾਂ ਨੇ ਆਦੇਸ਼ ਕਰ ਦੀ ਹੈ ਕਿ ਉਨ ਵਾਹਨੋਂ ਕੋ ਯਹਾਂ ਸੇ ਬਾਹਰ ਲੈ ਕੇ ਜਾਇਆ ਜਾਏ, ਵਰਨਾ ਪੁਲਿਸ ਮੇਂ ਸ਼ਿਕਾਇਤ ਕਰਕੇ ਉਨਕੋ ਵਹਾਂ ਸੇ ਹਟਵਾ ਦਿਆ ਜਾਏਗਾ, ਬਾਅਦ ਮੇਂ ਜ਼ਿੰਮੇਦਾਰੀ ਵਾਹਨ ਮਾਲਿਕ ਕੀ ਹੋਗੀ, ਔਰ ਜੋ ਲੋਕ ਯਹਾਂ ਪਰ ਮਰੀਜ਼ੋਂ ਕੋ ਯੇ ਕਹਤੇ ਹੈ ਕਿ ਯਹਾਂ ਪਰ ਇਲਾਜ ਨਹੀਂ, ਆਪ ਕਿਸੀ ਪ੍ਰਾਈਵੇਟ ਹਸਪਤਾਲ ਮੇਂ ਚਲੇ ਜਾਏ, ਅਗਰ ਐਸਾ ਕਰਤਾ ਵੀ ਪਕੜਾ ਗਿਆ ਕੋਈ ਤੋ ਉਸਕੇ ਖਿਲਾਫ ਵੀ ਸਖਤ ਕਾਰਵਾਈ ਕੀ ਜਾਏਗੀ। ਅੰਮ੍ਰਿਤਸਰ ਸੇ D4 ਨਿਊਜ਼ ਕੇ ਲੀਏ ਦੀਪਕ ਗੁਨਾਰੀ ਕੀ ਖਾਸ ਰਿਪੋਰਟ।